ਦੱਸਣਾ ਚਾਹਾਂਗਾ ਕਿ ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਹਾਈ ਕਮਾਂਡ ਅਤੇ ਆਪਣੇ ਵਿਧਾਇਕਾਂ ਦਾ ਦਿਲ ਜਿੱਤ ਕੇ ਜ਼ਰੂਰ ਅੱਜ ਮੁੱਖ ਮੰਤਰੀ ਦੀ ਸ਼ਪਥ ਲਿੱਤੀ ਹੈ, ਲੇਕਿਨ ਕੀ ਹੁਣ ਉਹ ਲੋਕਾਂ ਦਾ ਦਿਲ ਜਿੱਤ ਪਾਉਣਗੇ? ਪੰਜਾਬ ਦੇ ਲੋਕਾਂ ਦਾ ਜਿੱਤ ਪਾਉਣਗੇ? ਪੰਜਾਬ ਦੇ ਲੋਕ ਕਿਸ ਤਰ੍ਹਾਂ ਦੀ, ਖਾਸ ਕਰ ਪਟਿਆਲਾ ਦੇ ਲੋਕ ਕਿੱਦਾਂ ਦੀ ਉਪੇਕਸ਼ਾ ਕਰਦੇ ਆ? ਮੈਂ ਆਮ ਜਿਹੜੇ ਆਮ ਲੋਕਾਂ ਨਾਲ ਵੀ ਗੱਲਬਾਤ ਕਰੂੰਗਾ ਤੇ ਜਾਣੂੰਗਾ ਕਿ ਸਰ ਕੀ ਲੱਗਦਾ ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ ਆ ਬੜੇ ਨੇ, ਕੀ ਲੱਗਦਾ ਕੀ ਉਪੇਕਸ਼ਾ ਕੀ ਕਰਦੇ ਉਹਨਾਂ ਤੋਂ? ਗੱਲ ਇਹ ਜੀ ਕਿ ਇਹ ਆਪਣਾ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ, ਉਹਨਾਂ ਨੇ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ ਵੱਲ ਗੁਟਕਾ ਸਾਹਿਬ ਚੱਕ ਕੇ ਕਸਮ ਖਾਧੀ ਵੀ ਮੈਂ ਸਾਰੇ ਮਸਲੇ ਹੱਲ ਕਰ ਦਾਂਗਾ, ਕੋਈ ਮਸਲਾ ਨਹੀਂ ਛੱਡਾਂਗਾ। ਪੰਜਾਬ ਦੀ ਜਨਤਾ ਚੰਗੀ ਤਰ੍ਹਾਂ ਜਾਣਦੀ ਹੈ ਵੀ ਜਿਹੜੇ ਜਿਹੜੇ ਮਸਲੇ ਹੱਲ ਹੋਏ ਨੇ, ਮੁਲਾਜ਼ਮ ਤੇ ਪੈਨਸ਼ਨਰ ਸੜਕਾਂ ਤੇ, ਟੀਚਰ ਸੜਕਾਂ ਤੇ, ਬਿਜਲੀ ਬੋਰਡ ਸਾਰਾ ਸੜਕਾਂ ਤੇ, ਸਾਰੇ ਜੁਆਇੰਟ ਐਕਸ਼ਨ ਕਮੇਟੀ ਬਣਾ ਕੇ ਧਰਨੇ ਮੁਜ਼ਾਹਰੇ ਰੈਲੀਆਂ ਚੱਲ ਰਹੀਆਂ ਪੰਜਾਬ 'ਚ, ਕੋਈ ਮਸਲਾ ਹੱਲ ਨਹੀਂ ਕੀਤਾ। ਕੋਈ ਚੰਨੀ ਨੂੰ ਕੀ ਉਪੇਕਸ਼ਾ ਕਰਦੇ ਲੱਗਦਾ ਹੱਲ ਕਰਦੇ? ਚੰਨੀ ਜੀ ਹੁਣ ਨਵੇਂ ਬਣੇ ਨੇ, ਰੇਸ ਲੱਗੀ ਹੋਈ ਆ, ਰੇਸ ਦੇ ਵਿੱਚ ਕਦੇ ਵੀ ਘੋੜਾ ਨਹੀਂ ਬਦਲਿਆ ਜਾਂਦਾ, ਇਹ ਕਾਂਗਰਸ ਨੇ ਘੋੜਾ ਬਦਲ ਦਿੱਤਾ। ਚੰਨੀ ਜੀ ਕਹਿੰਦੇ ਮੈਂ ਸਾਰਿਆਂ ਦੇ ਕੰਮ ਕਰਾਂਗਾ, ਕਿੰਨੇ ਦੋ ਰਹਿ ਗਏ ਇਹਨਾਂ ਕੋਲ? ਜਦੋਂ ਚੰਨੀ ਜੀ ਤੁਸੀਂ ਕੰਮ ਕਰੋਗੇ ਪੰਜਾਬ ਦੀ ਜਨਤਾ ਨੂੰ ਪਤਾ ਲੱਗ ਜੂ, ਆਪੇ ਸਮਝ ਜੂ। ਜੀ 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 ਕਹਿੰਦੇ ਲੋਕ ਲੱਗਦਾ ਉਪੇਕਸ਼ਾ ਕੀ ਕਰਦੇ ਹੋ ਚੰਨੀ ਜੀ ਚੰਨੀ ਤੋਂ? ਭਾਈ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਪੰਜਾਬ ਨੂੰ ਇੱਕ ਪੜ੍ਹਿਆ ਲਿਖਿਆ ਨੌਜਵਾਨ ਨੇਤਾ ਕੀ ਮਿਸਟਰ ਦੇ ਰੂਪ ਚ ਮਿਲਿਆ। ਪਰ ਕਹਿਣ ਦੀ ਗੱਲ ਇਹ ਹੈ ਵੀ ਇਹ ਖਾਲੀ ਸਿਰਫ ਦਲਿਤਾਂ ਦੇ ਨੇਤਾ ਨਹੀਂ ਹੈਗੇ, ਮੁੱਖ ਮੰਤਰੀ ਸਿਰਫ ਇਕੱਲੇ ਦਲਿਤਾਂ ਦੇ ਨਹੀਂ ਹੈਗੇ, ਪੂਰੇ ਪੰਜਾਬ ਦੇ ਦਲਿਤਾਂ ਦੇ, ਤੇ ਹਰ ਵਰਗ ਦੀ ਜਿਹੜੀ ਇਹਨਾਂ ਨੂੰ ਸੁਣਨੀ ਪਏਗੀ, ਹਰ ਵਰਗ ਦਾ ਮਸਲਾ ਹੱਲ ਕਰਨਾ ਪਏਗਾ। ਤੁਹਾਨੂੰ ਲੱਗ ਤੁਹਾਡੀ ਕੀ ਅਪੇਕਸ਼ਾ? ਸਾਡੀ ਅਪੇਕਸ਼ਾ ਸੀ ਪੈਨਸ਼ਨ, 4.5 ਸਾਲ ਤੋਂ ਸਾਡਾ ਪੇ ਕਮਿਸ਼ਨ ਠੱਪ ਪਿਆ, ਹੁਣ ਜੇ ਕਿਤੇ ਕੈਪਟਨ ਸਾਹਿਬ ਨੇ ਲਿਆਂਦਾ ਸੀ ਅੱਜ 20 ਤਰੀਕ ਨੂੰ ਮੀਟਿੰਗ ਸੀ ਤਾਂ ਕੈਪਟਨ ਸਾਹਿਬ ਬਦਲ ਗਏ। ਅਸੀਂ ਚੰਨੀ ਜੀ ਤੋਂ ਇਹ ਅਪੇਕਸ਼ਾ ਕਰਦੇ ਹਾਂ ਵੀ ਬਾਕੀ ਵਰਗਾਂ ਦੇ ਨਾਲ ਨਾਲ ਪੈਨਸ਼ਨਾਂ ਦੀ, ਬਜ਼ੁਰਗਾਂ ਦੀ, ਉਹਨਾਂ ਦਾ ਏਰੀਅਰ 16 ਮਹੀਨਿਆਂ ਦਾ ਪਿਆ, ਡੀ ਦੇ ਕਿਸ਼ਤਾਂ ਪਈਆਂ ਨੇ, ਬਜ਼ੁਰਗ ਕਈ ਡੀ ਤੇ ਦੁਨੀਆਂ ਤੋਂ ਚਲੇ ਗਏ, ਇਹ ਪੈਨਸ਼ਨਾਂ ਦੇ ਬਾਰੇ ਵੀ ਸੋਚਣ ਵੀ ਇਹ ਬਜ਼ੁਰਗਾਂ ਦਾ ਜਿਹੜਾ ਆਸ਼ੀਰਵਾਦ ਹੈ ਇਹਨਾਂ ਨੂੰ ਮਿਲੇ। ਸਰ ਤੁਸੀਂ ਕੀ ਅਪੇਕਸ਼ਾ ਕੀ ਕਰਦੇ? ਮੈਂ ਤਾਂ ਕਹਿਣਾ ਵੀ ਸ਼੍ਰੀਮਤੀ ਸੋਨੀਆ ਗਾਂਧੀ ਨੇ ਬਹੁਤ ਸਿਆਣਪ ਨਾਲ ਇਹ ਪੱਤਾ ਖੇਡਿਆ, ਹੁਣ ਸ੍ਰੀ ਚੰਨੀ ਜੀ ਇਹ ਦੇਖਦੇ ਆ ਵੀ ਕਾਂਗਰਸ ਨੂੰ ਇਹ ਚੱਕਦੇ ਆ ਕਿ ਨਹੀਂ ਚੱਕਦੇ। ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ ਵੀ ਸਭ ਜਿੱਦਾਂ ਕੈਪਟਨ ਸਰਕਾਰ ਦੇ ਵੇਲੇ ਬੇਜ਼ਬਾ ਟੀਚਰ ਕੁੜੀਆਂ ਦਾ ਕੁੱਟਮਾਰ ਹੋਈ ਹੈ ਤੇ ਉਹ ਚੌਂਕ ਦਾ ਨਾਂ ਗੂਗਲ ਨੇ ਵੀ ਬਦਲਤਾ, ਉਹਨੇ ਵੀ ਡੰਡਾ ਸੋਟਾ ਚੌਂਕ ਰੱਖਤਾ। ਠੀਕ ਹੈ।